ਦੇਖੋ ਜਦੋਂ ਨਕੋਦਰ ਵਿੱਚ ਕੈਲਫਿਊ ਦੇ ਦੌਰਾਨ ਦੌਰੇ ਤੇ ਪਹੁੰਚੇ ਐਸਐਸਪੀ ਜਲੰਧਰ ਦੇ ਹਾਥੀ ਨਵਜੋਤ ਸਿੰਘ ਮਾਹਲ। ਦੁਪਹਿਰ 2 ਵਜੇ ਤੋਂ ਕਰਫਿਊ ਇੰਪੋਜ਼ ਕੀਤਾ ਗਿਆ। ਮੈਂ ਤੇ ਡੀਐਸਪੀ ਸਾਹਿਬ ਆਪ ਪੂਰੇ ਸ਼ਹਿਰ ਦਾ ਰਾਊਂਡ ਸਮੇਂ ਸਮੇਂ ਤੇ ਮਾਰ ਰਹੇ ਨੇ, ਸਾਡੀ ਨਿਗਰਾਨੀ ਹੈ। ਅੱਜ ਜਲੰਧਰ ਜ਼ਿਲ੍ਹੇ ਦੇ ਵਿੱਚ ਕਰਫਿਊ ਲਾਇਆ ਗਿਆ ਤੇ 2 ਵਜੇ ਤੋਂ ਬਾਅਦ ਤੋਂ ਕਰਫਿਊ ਲਾਗੂ ਹੈ। ਸਥਿਤੀ ਨੂੰ ਮੁੱਖ ਰੱਖਦੇ ਹੋਏ ਪੂਰੇ ਜਲੰਧਰ ਦੇ ਵਿੱਚ, ਜਿਹਦੇ ਵਿੱਚ ਨਕੋਦਰ ਵੀ ਸ਼ਾਮਿਲ ਹੈ, ਉਹਦੇ ਵਿੱਚ ਅੱਜ ਦੁਪਹਿਰ 2 ਵਜੇ ਤੋਂ ਕਰਫਿਊ ਇੰਪੋਜ਼ ਕੀਤਾ ਗਿਆ। ਮੈਂ ਤੇ ਡੀਐਸਪੀ ਸਾਹਿਬ ਆਪ ਪੂਰੇ ਸ਼ਹਿਰ ਦਾ ਰਾਊਂਡ ਸਮੇਂ ਸਮੇਂ ਤੇ ਮਾਰ ਰਹੇ ਨੇ, ਸਾਡੀ ਨਿਗਰਾਨੀ ਹੈ ਔਰ ਹੁਣ ਪੂਰੇ ਤਰੀਕੇ ਨਾਲ ਕਰਫਿਊ ਇੰਪੋਜ਼ ਹੈ। ਸਾਡੀ ਦੋਨਾਂ ਦੀ ਇਹੀ ਬੇਨਤੀ ਹੈ ਪੂਰੇ ਸ਼ਹਿਰ ਵਾਸੀਆਂ ਨੂੰ ਕਿ ਸਾਡਾ ਇਹਦੇ ਵਿੱਚ ਸਹਿਯੋਗ ਦਿੱਤਾ ਜਾਵੇ, ਕਿਉਂਕਿ ਇਹ ਜੋ ਬਿਮਾਰੀ ਹੈ ਇਸ ਤੋਂ ਬਚਾਓ ਦਾ ਇੱਕੋ ਹੀ ਤਰੀਕਾ ਕਿ ਆਪਾਂ ਘਰ ਵਿੱਚ ਸੇਫਲੀ ਆਪਣਾ ਰਹੀਏ। ਔਰ ਮੈਂ ਫੇਰ ਅਪੀਲ ਕਰਦਾ ਕਿ ਤੁਸੀਂ ਸਾਡਾ ਸਾਰੇ ਪ੍ਰਸ਼ਾਸਨ ਦਾ ਇਹਦੇ ਵਿੱਚ ਸਹਿਯੋਗ ਦਿਓ। ਅੱਜ ਜਲੰਧਰ ਜ਼ਿਲ੍ਹੇ ਦੇ ਵਿੱਚ ਕਰਫਿਊ ਲਾਇਆ ਗਿਆ, ਇਹ 2 ਵਜੇ ਤੋਂ ਬਾਅਦ ਤੋਂ ਕਰਫਿਊ ਲਾਗੂ ਹੈ। ਇੱਥੇ ਮੈਂ ਦੱਸਣਾ ਚਾਹੂੰਗਾ ਕਿ ਕੱਲ ਜਿਹੜਾ ਪ੍ਰਧਾਨ ਮੰਤਰੀ ਜੀ ਨੇ ਬੇਨਤੀ ਕੀਤੀ ਸੀਗੀ ਕਿ ਸੈਲਫ ਕਰਫਿਊ ਲਾਇਆ ਜਾਵੇ, ਉਹਦੇ ਵਿੱਚ ਲੋਕਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਸੀ। ਬਹੁਤ ਸਾਰੇ ਲੋਕ ਅੰਦਰ ਹੀ ਰਹੇ ਸੀ, ਬਹੁਤ ਘੱਟ ਮਾਤਰਾ ਦੇ ਵਿੱਚ ਲੋਕ ਬਾਹਰ ਨਿਕਲੇ ਸੀ। ਅੱਜ ਉਸੇ ਚੀਜ਼ ਨੂੰ ਦੇਖਦਿਆਂ ਹੋਇਆ ਲਾਕਡਾਊਨ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਸੀ, ਬਟ ਸਵੇਰੇ ਇਹ ਅਬਜ਼ਰਵ ਕੀਤਾ ਗਿਆ ਕਿ ਲੋਕਾਂ ਨੇ ਸੈਲਫ ਡਿਸਿਪਲਿਨ ਨਹੀਂ ਰੱਖਿਆ, ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਬਾਹਰ ਆਏ, ਜਿਹੜਾ ਕਿ ਇਹ ਕੋਰੋਨਾ ਵਾਇਰਸ ਹੋਣ ਕਰਕੇ ਬਹੁਤ ਹੀ ਇੱਕ ਖਤਰਨਾਕ ਸਟੈਪ ਸੀ। ਹਰ ਬੰਦੇ ਦੀ ਫੈਮਿਲੀ ਹੈ, ਹਰ ਬੰਦੇ ਨੇ ਘਰ ਵਾਪਸ ਜਾਣਾ, ਉਹਦੇ ਬਜ਼ੁਰਗ ਵੀ ਨੇ, ਬੱਚੇ ਵੀ ਨੇ। ਇਸ ਵਾਇਰਸ ਨੇ ਕਿਸੇ ਦਾ ਧਿਆਨ ਨਹੀਂ ਰੱਖਣਾ ਕਿ ਇਹ ਸਰਕਾਰੀ ਮੁਲਾਜ਼ਮ ਹੈ, ਇਹ ਪੁਲਿਸ ਵਾਲਾ, ਇਹਨੇ ਵਰਦੀ ਪਾਈ ਹੈ ਜਾਂ ਕੋਈ ਪ੍ਰੈਸ ਵਾਲਾ ਬੰਦਾ। ਇਸ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਅੱਜ ਸਰਕਾਰ ਨੇ ਆਰਡਰ ਕੀਤਾ ਤੇ ਅਸੀਂ ਜਲੰਧਰ ਦੇ ਵਿੱਚ ਕਰਫਿਊ ਲਾਇਆ। ਇਹਦੇ ਵਿੱਚ ਮੇਰੀ ਸਾਰੇ ਹੀ ਵਾਸੀਆਂ ਨੂੰ ਬੇਨਤੀ ਹੈ ਕਿ ਕੋਆਪਰੇਟ ਕਰੋ, ਜਿੱਦਾਂ ਤੁਸੀਂ ਕੱਲ ਕੀਤਾ ਸੀਗਾ। ਇਹਦੇ ਵਿੱਚ ਕਿਸੇ ਹੋਰ ਦਾ ਫਾਇਦਾ ਨਹੀਂ ਹੈ, ਆਪਣਾ ਫਾਇਦਾ, ਆਪਣੀ ਫੈਮਿਲੀ ਦਾ ਫਾਇਦਾ, ਆਪਣੀ ਫੈਮਿਲੀ ਦੀ ਅਸੀਂ ਜ਼ਿੰਦਗੀਆਂ ਬਚਾ ਸਕਾਂ। ਇਸ ਦੇ ਨਾਲ ਬੜਾ ਕਲੀਅਰ ਮੈਸੇਜ ਹੈ, ਜੇ ਕੋਈ ਵੀ ਬੰਦਾ ਸਾਨੂੰ ਬਾਹਰ ਮਿਲਿਆ ਤੇ ਅਸੀਂ ਉਹਦੇ ਖਿਲਾਫ ਸਟ੍ਰਿਕਟ ਐਕਸ਼ਨ ਲਵਾਂਗੇ, ਜਿਹਦੇ ਵਿੱਚ ਅਸੀਂ ਪਰਚਾ ਵੀ ਦਰਜ ਕਰ ਸਕਦੇ ਹਾਂ ਤੇ ਉਸ ਬੰਦੇ ਨੂੰ ਜੇਲ੍ਹ ਵੀ ਭੇਜ ਸਕਦੇ। ਸਰ, ਕਿਸੇ ਤਰ੍ਹਾਂ ਦੀ ਢਿੱਲ ਵੀ ਦਿੱਤੀ ਜਾਏਗੀ ਇਸ ਕਰਫਿਊ ਦੌਰਾਨ? ਢਿੱਲ ਜ਼ਰੂਰ, ਮੀਟਿੰਗ ਹੈਗੀ ਹੈ ਸ਼ਾਮ ਨੂੰ। ਇਸ ਗੱਲ ਨੂੰ ਐਡਮਿਨਿਸਟ੍ਰੇਸ਼ਨ ਚੰਗੀ ਤਰ੍ਹਾਂ ਸਮਝਦੀ ਹੈ ਕਿ ਜਿਹੜੀ ਰੋਜ਼ਗਾਰ ਦੀਆਂ ਚੀਜ਼ਾਂ ਨੇ, ਜਿੱਦਾਂ ਦੁੱਧ, ਸਬਜ਼ੀ, ਕੁਛ ਹੋਰ ਚੀਜ਼ਾਂ, ਇਹ ਜ਼ਰੂਰੀ ਹੁੰਦੀਆਂ ਨੇ ਇਹ। ਬਟ ਮੈਸੇਜ ਆਏਗਾ, ਰੋਜ਼ ਦੀ ਰੋਜ਼ ਬੁਲੇਟਿਨ ਨਿਕਲੇਗਾ, ਉਹਦੇ ਵਿੱਚ ਵੀ ਬੇਨਤੀ ਕੀਤੀ ਜਾਂਦੀ ਹੈ ਜੇ ਕਿਸੇ ਨੇ ਕਰਿਆਨਾ ਲੈਣਾ, ਕਿਸੇ ਨੇ ਦੁੱਧ ਲੈਣਾ, ਕਿਸੇ ਨੇ ਹੋਰ ਕੋਈ ਜ਼ਰੂਰੀ ਚੀਜ਼ ਖਰੀਦਣੀ ਹੈ ਬਾਜ਼ਾਰ ਆ ਕੇ, ਤੇ ਘੱਟ ਤੋਂ ਘੱਟ 4 ਫੁੱਟ ਦਾ ਡਿਸਟੈਂਸ ਜ਼ਰੂਰ ਰੱਖਣ। ਜੇ ਅਸੀਂ ਬਾਹਰ ਨਿਕਲਦੇ ਹਾਂਜੀ। ਗੁਰਬਾਣੀ ਅਖੰਡ ਬਾਣੀ ਵਾਸਤੇ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਅਤੇ ਪੰਜਾਬੀਅਤ ਨਾਲ ਜੁੜੀ ਹਰ ਗਤੀਵਿਧੀ, ਸੱਤਾ ਅਤੇ ਸਿਆਸਤ ਦੀ ਹਰ ਖਬਰ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।